चलो बेटा अनमोल भी अच्छा काम, सस्रीकाल अनमोल भी अच्छा काम कर रहे हैं, इसलिए मैं कह रही हूँ कि भगवान जी भी इनकी हेल्प करें। तो आप भगवान जी हो, आपके अंदर भगवान है ना? आप आपके अंदर भी तो है, तभी तो आप इतना अच्छा काम कर रहे हो। बेटा कौन सी क्लास में हो आप? फर्स्ट डी। अच्छा आप आज गाना याद करके आए हो मेरा पूरा, सुनाओ गाना सुनाओ। देसी क्रू, तेरी मेर तो बिना नहीं ऐसी कख दे, पर हो जाऊंगे किसी टाइम लक दे, बस तेरे ही सहारे चढ़ जाते हैं, सब फेर दे सानू थले लोड़ नू, रब आदा दई जाए तू दलेरिया, जित करदा जमाना पिछे लोड़ नू। क्या बात है भाई, ताड़ियां हैं बेटा के लिए। क्या आपकी, आपने तो मेरे से भी अच्छा गाया। अच्छा आपने वीडियो देखी थी सारी सॉन्ग में, वीडियो देखी है? उस वीडियो में सबसे अच्छा क्या लगा? कि आप जो बच्चा भाग रहा था, आपने उसके नीचे अगर वो उसके ऊपर पैर रख दिया था तो उसका सारा पैर कट जाना था। वो क्या बात है भाई, ये माँ बाप जो वीडियो देख रहे हैं तब प्राउड है ना, माँ बाप ने एक्चुअली ये ना मामा जी लेके आते हैं साढ़े को हमेशा, कितने इन्होंने मामा जी आज मामा जी इधर आओ, मामा जी ये गलत गल बतरा, मामा जी बहुत गलत गल है, खासकर इस दीदी की सोच के पिछे जिदा सब तो वड्डा रोल है ना। बेटा वो क्या नाम है आपके मैम का? राशि मैम। राशि मैम ने बताया था आपको हमारे बारे में? उससे पहले आपको नहीं पता था हमारे बारे में? मैं मामू के घर था तो क्या होता है मैंने मामू से पूछा तो मामू कहता मैं तो उनकी टीम में हूँ। ओ फिर आपको अच्छा लगा? तो फिर मैंने कहा मामू मेरे को लेके जाओ, फिर मैं थोड़ी दिनों बाद बोलने लगा, फिर मामू एक दिन मेरे को ले आए। आप रोज बोलते थे मामू को और मामू लेके नहीं आते थे ना? मामू की पेटनी लगन देती भांजी, क्या बात है। मामू को रोज बोलती थी ना तो कि मामू जी लेके जाओ, मामू लेके नहीं जाते थे ना? आज एक दिन मैंने बोला मैं नहीं जाना, फिर ले आपने जिद की ना, फिर मैंने जाना है, जिद की। आपने हमारे पास क्यों आना है, हम क्या करते हैं यहाँ पर? आप सबकी बुआ की हेल्प करते हो। अच्छा इनको क्या हुआ भैया को? इनकी लेग में चोट लगी तो फिर आप इनकी हेल्प कर रहे हो अभी। आपकी राशि मैम भी है ना हेल्प करने, कहते मैंने आगे नहीं आना अभी। आप राशि मैम से कितना प्यार करते हो, अच्छे लगते हैं मैम आपको, कितना प्यार करते हो? ये भैया को क्या हुआ? अब इनके चोट लगी है। फिर अब ये ठीक कैसे होंगे? पैसे देंगे फिर इनको हॉस्पिटल में एडमिट करवाएंगे, फिर थोड़ी दिनों बाद ये ठीक हो जाएंगे। अच्छा अगर आपके पापा आपको पैसे दें कि बेटा आप ड्रेस ले लो या फिर इनको पैसे दे दो ठीक होने के लिए, आप दोनों में से क्या करोगे? पैसे दूंगा। ड्रेस नहीं देनी? नहीं। क्यों? अगर मेरे को गंदी ड्रेस मिली वो भी पहन लूंगा, पर पैसे देंगे पापा तो इनको ही दूंगा। क्या बात है यार, मतलब इदा दे बच्चे। ये भाई नू अपने परिवार तो विछड़े, एक्चुअली ये भाजी जेडे साडे कोल आए है, सब तो वड्डा थैंक यू, ते सब तो वड्डा असली जो दुनिया दे असली च जो सेवा कर रहे ना वो शख्स है, इन्हां दी टीम है सिविल हॉस्पिटल बह के जदों किसी पेशेंट नू एक जख्म हो जांदा ना हत्थ ते, और जदों तुहाडे घर दे नू उहदी पट्टी भी करनी पैंदी ना तां वी ई करदे आ ई जख्म। तुसीं सोचो ये वो शख्स है जदों किसी, मतलब आ सतयुग कलयुग का जमाना है, ये कीड़ा वर्ड असी पहला सुनते होंगे सी कि कीड़ा की हुंदा, पर अजक सुनने के कीड़ा आम हो गया। साढ़े गुरप्रीत भाजी मनुखता की सेवा जेडे, मतलब साढ़े आइडल है, असं जिन्हों तो आप बहुत इंसपायर हाँ, आप सीखते हैं, आप उन्होंने छत्र छाया च, मतलब एक तरह का व्डे भाजी आ वो साढ़े, तो उदा का ही ये काम एक सिविल होस्पिटल जो कोई एक लवारिस पेशेंट आ जाता है, लवारिस पता की होंगे कल रब ना करे ये सिचुएशन थोड़े तो भी आ सकती, मेरे से भी आ सकती है कि कल मैं किसी होर देश के पिया, मेरा एक्सीडेंट हो गया या मैंने कुछ हो गया, उत्थे मेरी कोई फैमिली है नहीं, मैंने कोई जाने वाला है नहीं, मैंने कोई पहचान वाला है नहीं, मैंने किसी ने उतो चक्या रोड तो नहीं चक्या। तो सोचो जेडे लुधियाने या इंडिया के परदेसी आके रेंदे आ या बिहार साइड तो आते हैं यूपी साइड तो आते हैं, वो शख्स जेडे लवारिस जिन्हों का कोई अगे पिछे नहीं हुंदा, जेबां च फोन नहीं हुंदा, और रोड ते एक्सीडेंट हो जांदा ना वो चक के सिविल सुट्टे आते हैं, उस तो बाद उन्हां दी केयर करन वाले ये शख्स है, ये टीम है। ये भाजी नूं असीं अपने हत्थीं अपनी अखां दे नाल एक शख्स दे कीड़े कढ़दे हुए देखिया कि उहदे सिर दे विच कीड़े पै गए और अपने हत्थीं कढ़ रहे, इस तो उत्ते कोई कम नहीं हैगा, ये कम है। अज तो पंज किन्नी कदों आया सी भाजी पेशेंट अपने? 5 महीने पहले जी। भाजी इहदे बारे तुसीं दस दिओ माड़ा जिहा। हाँ जी, वाहिगुरू जी का खालसा वाहिगुरू जी फतेह जी। ये पेशेंट राजू है, अज तो 5 महीने पहले एक सानेवाल दे कोई फैक्टरी सी, कोई ठेकेदार इहनूं लै के आया और ये किते कुछ दिनों बाद महीने को बाद डिग गया। ਜਿਹੜਾ ਇਹਦਾ ਇਲਾਜ ਹੈ ਉਹ ਨਾ ਕਰਾਉਣ ਦੇ ਖਾਤਰ ਉਹ ਇਹਨੂੰ ਸਿਵਲ ਦੇ ਵਿੱਚ ਕਿਤੇ ਛੱਡ ਗਿਆ ਜਾਂ 108-3 ਇਹਨੂੰ ਭੇਜ ਦਿੱਤਾ।
ਔਰ ਅੱਜ 5 ਮਹੀਨੇ ਹੋ ਗਿਆ ਇਹਦਾ ਜਿਹੜਾ ਇਲਾਜ ਆ ਉਹ ਸਿਵਲ ਦੇ ਚੱਲ ਰਿਹਾ ਜਿਹੜਾ ਇਹਦੇ ਲੱਤ 'ਚ ਫੈਕਚਰ ਆ ਔਰ ਇਹਦੇ ਰਾਡ ਪੈਣੀ ਲੱਤ ਦੇ ਵਿੱਚ ਜਿਹੜੀ ਅੱਜ ਸੇਵਾ ਉਹ ਮੇਰੇ ਅਨਮੋਲ ਵੀਰ ਜੀ ਨੇ ਕੀਤੀ ਹੈ ਮੈਂ ਔਰ ਉਹਨਾਂ ਦੇ ਸਾਰੇ ਟੀਮ ਨੂੰ ਬਹੁਤ ਬਹੁਤ ਥੈਂਕ ਯੂ ਕਰਦਾ ਔਰ ਬਹੁਤ ਧੰਨਵਾਦ ਬਹੁਤ ਸੇਵਾ ਮੈਂ ਕੋਲ ਖੜ੍ਹ ਕੇ ਘੰਟੇ ਡੇਢ ਘੰਟੇ ਤੋਂ ਦੇਖ ਰਿਹਾ ਇਹਨਾਂ ਨੂੰ ਬਹੁਤ ਤਰੀਕੇ ਨਾਲ ਸੇਵਾ ਕਰ ਰਿਹਾ ਔਰ ਬਿਲਕੁਲ ਨਿਮਰਤਾ ਦੇ ਨਾਲ ਇੱਕ ਹੰਕਾਰ ਨਾਮ ਦੀ ਚੀਜ਼ ਇਨਸਾਨ ਦੇ ਅੰਦਰ ਇੱਕ ਆ ਜਾਂਦੀ ਹੈ ਜਦੋਂ ਐਡੀ ਵੱਡੀ ਪੁਜੀਸ਼ਨ 'ਤੇ ਬੰਦਾ ਪਹੁੰਚ ਜਾਂਦਾ ਕਿ ਨਹੀਂ ਯਾਰ ਮੈਂ ਤਾਂ ਇੰਨਾ ਬੰਦਾ ਮੈਨੂੰ ਜਾਣਦਾ ਔਰ ਮੈਂ ਬਹੁਤ ਵੱਡਾ ਮਤਲਬ ਇੱਕ ਬੰਦਾ ਹੈਗਾ ਕਿਉਂ ਮੈਂ ਮਾੜੇ ਮਾੜੇ ਬੰਦਿਆਂ ਨਾਲ ਗੱਲ ਕਰਾਂ ਲੇਕਿਨ ਮੈਂ ਦੇਖਿਆ ਭਾਈ ਔਰ ਇੱਕਦਮ ਨਿਮਰਤੇ ਨਾਲ ਸੇਵਾ ਕੀਤੀ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਵੀ ਜਿੰਨਾ ਚਿਕਰ ਸੰਸਾਰ ਦੇ ਵਿੱਚ ਮਤਲਬ ਇਹਨਾਂ ਦੀ ਕੁੱਲ ਚੱਲੇ ਅਤੇ ਉਨੀ ਦੇਰ ਸੇਵਾ ਇੱਦਾਂ ਹੀ ਇਹਨਾਂ ਦੀ ਚੱਲਦੀ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਅ ਜੀ ਅਸੀਂ ਤਾਂ ਕੁਛ ਵੀ ਨਹੀਂ ਤੁਹਾਡੇ ਮੂਹਰੇ ਤੁਸੀਂ ਆਪਣੇ ਹੱਥੀ ਜਿਹੜੇ ਪੇਸ਼ੈਂਟ ਦੀ ਪੱਟੀਆਂ ਕਰਦੇ ਹੋ ਉਹ ਕੰਮ ਅਸੀਂ ਵੀ ਨਹੀਂ ਕਰ ਸਕਦੇ ਔਰ ਤੁਸੀਂ ਉਹ ਕਰ ਰਹੇ ਹੋ ਮੈਂ ਵੀਰ ਜੀ ਨੂੰ ਪਹਿਲੇ ਵੀ ਦੱਸਿਆ ਮਤਲਬ ਵੀਰ ਜੀ ਦੀ ਕੀ ਜਿਹੜੀ ਇਹਨਾਂ ਦੀ ਟੀਮ ਹੈ ਮੈਂ ਇਹਨਾਂ ਦੀ ਜੁੱਤੀ ਦੇ ਬਰਾਬਰ ਨਹੀਂ ਇਹ ਤਾਂ ਇਹਨਾਂ ਭਰਾਵਾਂ ਦਾ ਆਸ਼ੀਰਵਾਦ ਹੈ ਇਹ ਸੇਵਾ ਇਹ ਸਾਡੇ ਸਿਰ ਤੇ ਹੱਥ ਉੱਤੇ ਘਰਾਂ ਬੈਠਿਆਂ 'ਚ ਰੱਖਦੇ ਨੇ ਤੇ ਇਹ ਸੇਵਾ ਮਹਾਰਾਜ ਲੈ ਰਹੇ ਹਾਂ ਅਸੀਂ ਤਾਂ ਇਹਨਾਂ ਜੁੱਤੀ ਬਰਾਬਰ ਨਹੀਂ ਹੈ ਤੁਸੀਂ ਵੀਡੀਓ 'ਚ ਵੀ ਇਹ ਗੱਲ ਕਹਿ ਨਹੀਂ ਨਹੀਂ ਵੀਰ ਜੀ ਨਹੀਂ ਇਹ ਗੱਲ ਨਹੀਂ ਕਹਿਣੀ ਤੁਸੀਂ ਜ਼ਿੰਦਗੀ 'ਚ ਨਹੀਂ ਨਹੀਂ ਵੀਰ ਜੀ ਨਹੀਂ ਜਿਹੜੀ ਗੱਲ ਉਹ ਸਹੀ ਆ ਉਹ ਸਹੀ ਅਸੀਂ ਕੁਛ ਵੀ ਨਹੀਂ ਵੀਰ ਜੀ ਕੁਛ ਵੀ ਨਹੀਂ ਗਾ ਅਸੀਂ ਜੋ ਤੁਸੀਂ ਸੇਵਾ ਕਰ ਰਹੇ ਹੋ ਮਤਲਬ ਸਾਡੇ ਵਰਗੇ ਤਾਂ ਤੁਹਾਡੇ ਚਰਨਾਂ 'ਚ ਰੁਲਦੇ ਫਿਰਦੇ ਨੇ ਇਹ ਤੁਹਾਡਾ ਬੜੱਪਾ ਨੇ ਭਾਈ ਵਾਹਿਗੁਰੂ ਇਹ ਬਾਈ ਆਪਣੇ ਘਰ ਦੇ ਬਾਈ ਕੀ ਨਾਮ ਯਾਰ ਤੇਰਾ ਬਾਈ ਰਾਜੂ ਹੈ ਜੀ ਰਾਜੂ ਨਾਮ ਹੈ ਬਾਈ ਕੀ ਕੰਮ ਕਰਦਾ ਜੀ ਤੂੰ ਜੀ ਮੈਂ ਪਲਾਈਵੁੱਡ ਫੈਕਟਰੀ ਵਿੱਚ ਕੰਮ ਕਰਦਾ ਤਾਂ ਲੋਡਿੰਗ ਅੱਛਾ ਤੋ ਕਿਆ ਹੁਆ ਤਾਂ ਤੇਰੇ ਕੋ ਇਹ ਐਕਸੀਡੈਂਟ ਹੋ ਗਿਆ ਤਾਂ ਗਾੜੀ ਵਾਲਾ ਮਾਰ ਕੇ ਚਲਾ ਗਿਆ ਤੂੰ ਅੱਛਾ ਫਿਰ ਤੂੰ ਸਿਵਲ ਮੈਂ ਆਏ ਸੀ 5-6 ਮਹੀਨੇ ਕਹਾਂ ਰਹਿ ਰਿਹਾ ਆਸ਼ਰਮ ਮੈਂ ਹਮਾਰੋ ਛੋੜਾ ਤਾਂ ਸਿਵਲ ਵਾਲਾ ਅੱਛਾ ਗਾਉਂ ਕਹਾਂ ਹੈ ਤੇਰਾ ਬਾਈ ਗਾਉਂ ਹਮਾਰਾ ਹਰਦੋਈ ਜ਼ਿਲ੍ਹਾ ਹੈ ਕਸਰਾਵਾ ਪਿੰਡ ਹੈ ਹਰਦੋਈ ਜ਼ਿਲ੍ਹਾ ਕਸਬਾ ਪਿੰਡ ਜੇ ਵੀਰਾ ਮੇਰਾ ਕੋਈ ਉੱਥੇ ਦਾ ਨੇੜੇ ਤੇੜੇ ਦਾ ਵੀ ਵੀਡੀਓ ਪਹੁੰਚਦੀ ਹੈ ਇਹਦੇ ਪਰਿਵਾਰ ਨੂੰ ਮਿਲੇ ਇਹਨੂੰ 5-6 ਸਾਲ ਹੋ ਗਏ ਬਾਈ ਦੱਸਦਾ ਪਿਆ ਕਿ ਘਰੋਂ ਲੜ ਕੇ ਭੱਜ ਗਿਆ ਸੀਗਾ ਅਸਲ ਸਟੋਰੀ ਕੀ ਹੈ ਸਾਨੂੰ ਹੁਣ ਵੀਡੀਓ ਪਾਉਣ ਤੋਂ ਬਾਅਦ ਪਤਾ ਲੱਗੂਗੀ ਕਿ ਪਲੀਜ਼ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਇੱਕ ਮਤਲਬ ਸਮਝ ਲਓ ਇੱਕ ਸੇਵਾ ਦਾ ਹਿੱਸੇਦਾਰ ਬਣ ਸਕਦੇ ਹੋ ਕਿ ਇਸ ਫੈਮਿਲੀ ਤੱਕ ਜੇ ਵੀਡੀਓ ਪਹੁੰਚ ਸਕਦੀ ਹੈ ਇਲਾਜ ਤਾਂ ਚਲੋ ਇਹਨੂੰ ਪੈਸੇ ਮਿਲ ਗਏ ਓਪਰੇਸ਼ਨ ਤਾਂ ਇਹਦਾ ਕੱਲ੍ਹ ਪਰਸੋਂ ਹੋ ਜੂਗਾ ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਦਾ ਓਪਰੇਸ਼ਨ ਹੋਣ ਤੱਕ ਹਫ਼ਤੇ ਦੋ ਹਫ਼ਤੇ ਤੱਕ ਇਹਦੇ ਘਰ ਦੇ ਵੀ ਲੱਭ ਜਾਣ ਕਿ ਇਹਦੇ ਘਰਦਿਆਂ ਤੱਕ ਅਸੀਂ ਇਹਨੂੰ ਸੌਂਪ ਦਈਏ ਬਾਈ ਨੂੰ ਨਹੀਂ ਤਾਂ ਇਹ ਵਿਚਾਰਾ ਬਾਈ ਇੱਥੇ ਆਸ਼ਰਮ ਰਹਿ ਰਿਹਾ 5-6 ਮਹੀਨਿਆਂ ਤੋਂ ਅਤੇ ਜੇ ਇਹਦੀ ਫੈਮਿਲੀ 'ਚੋਂ ਜਾਂ ਇਹਨੂੰ ਬਾਈ ਨੂੰ ਕੋਈ ਜਾਣਦਾ ਇਹਦੀ ਕੋਈ ਦੂਰ ਦੂਰ ਤੱਕ ਕੋਈ ਰਿਸ਼ਤੇਦਾਰੀ ਕਿਸੇ ਨੂੰ ਦੇਖਿਆ ਜਾਂ ਇਹਦੇ ਘਰ ਤੱਕ ਪਹੁੰਚਾ ਸਕਦਾ ਤਾਂ ਸਾਨੂੰ ਕਾਲ ਕਰੇ ਵੀਰਾ ਨੰਬਰ ਹੈਗਾ 7889168849 ਅਤੇ ਸਾਡੇ ਕੋਲ ਵੀਰੇ ਹੋਰ ਆਏ ਹੋਏ ਸੇਵਾ ਕਰਨ ਬਾਈ ਆ ਜਾਓ ਯਾਰ ਬਾਈ ਆ ਜਾਓ ਸ਼ਾਬਾਸ਼ ਭਾਅ ਜੀ ਤੁਸੀਂ ਕਿੱਦਾਂ ਇੱਥੇ ਅੱਛਾ ਆਪ ਕਹਾਂ ਸੇ ਹੋ ਭਈਆ ਕਿਆ ਕਰਤੇ ਹੋ ਆਪ ਪੜ੍ਹਤਾ ਹੂੰ ਕੌਨ ਸੀ ਕਲਾਸ ਮੈਂ ਟੈਂਥ ਮੈਂ टेंथ में तो आप यहाँ पर क्या करने आए मैं सीखने आया हूँ आप क्या क्या कैसे कैसे करते अच्छा देखा आपने फिर आज कैसा लगा बहुत अच्छा लगा कुछ कहना चाहते हो अपनी क्लास के बच्चों को अगर वो वीडियो देख रहे हैं हाँ आप क्या कहते हैं भैया की आप भैया की वीडियो शेयर करते रहा करो और सबकी मदद करते रहा करो आजकल मजाक उड़ाते हैं ज़्यादातर सारे पर कोई बात नहीं शाबाश आजकल ज़्यादा मजाक उड़ाते हैं सारे पर जो मदद करता है वही अच्छा होता है ਕਿਆ ਬਾਤ ਹੈ ਬਾਈ ਕਿਆ ਬਾਤ ਹੈ ਸਾਡੇ ਭਾਅ ਜੀ ਇੱਕ ਖਾਸ ਆਏ ਹੋਏ ਗੁਰਿੰਦਰ ਵੀਰਾ ਸਾਡਾ ਮੋਗੇ ਦੀ ਨਹੀਂ ਪੂਰੇ ਵਰਲਡ ਦੀ ਸ਼ਾਨ ਆ ਸਾਡਾ ਗੁਰਿੰਦਰ ਮੋਗੇ ਵਾਲਾ ਆਸ਼ੂ ਮੋਗੇ ਵਾਲਾ ਸਾਡੀਆਂ ਜਾਨਾਂ ਅੱਜ ਗੁਰਿੰਦਰ ਵੀਰੇ ਤੇਰੇ ਇੱਕ ਖਾਸ ਬੰਦਾ ਸਾਡੇ ਕੋਲ ਆਇਆ ਵੀਰੇ ਨੇ ਆ ਕੇ ਦੱਸਿਆ ਕਿ ਵੀਰੇ ਮੈਂ ਗੁਰਿੰਦਰ ਬਾਈ ਦੇ ਪਿੰਡ ਤੋਂ ਹਾਂ ਸਾਡੀ ਛਾਤੀ 2 ਇੰਚ ਐਂ ਵੱਧ ਗਈ ਕਿ ਯਾਰ ਮਾਣ ਮਹਿਸੂਸ ਹੁੰਦਾ ਕਿ ਗੁਰਿੰਦਰ ਵੀਰਾ ਹਮੇਸ਼ਾ ਸੋਚਦਾ ਸੀ ਕਿ ਬਾਈ ਮੇਰੇ ਨਾਲ ਰਹਿਣ ਵਾਲੇ ਮੇਰੇ ਸਾਥ ਨਹੀਂ ਦਿੰਦੇ ਕਿ ਲੈ ਬਾਈ ਤੇਰੇ ਨਾਲ ਰਹਿਣ ਵਾਲੇ ਪਹੁੰਚ ਰਹੇ ਆ ਇਸ ਐਨਜੀਓ ਦੇ ਵਿੱਚ ਬਾਈ ਹੁਣੀ ਅੱਜ ਆਪ ਸੇਵਾ ਕਰਨਾ ਬਾਈ ਨੇ ਦੇਖਿਆ ਅਤੇ ਵੀਰੇ ਤੁਸੀਂ ਕੋਈ ਯੂਥ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਬਾਈ ਯਾਰ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਸਾਰੇ ਯਾਰ ਜਿਵੇਂ ਬਾਈ ਸੇਵਾ ਕਰਦਾ ਸਾਰੇ ਕਰੋ ਆਪਾਂ ਹੋਰ ਵੀ ਥਾਵਾਂ 'ਤੇ ਪੈਸੇ ਲਾਉਣੇ ਆ ਅਤੇ ਮੈਂ ਵੀ ਯਾਰ ਅੱਜ ਆਇਆ ਤਾਂ ਮੈਂ ਘੁੰਮਣ ਫਿਰਨੀ ਸੀਗਾ ਅਤੇ ਮੈਨੂੰ ਬਾਈ ਨੇ ਦੱਸਿਆ ਕਹਿੰਦਾ ਯਾਰ ਆਪਾਂ ਸੇਵਾ ਕਰਨ ਜਾਣੀ ਮੈਂ ਤਾਂ ਹੀ ਆਇਆ ਚੱਲ ਕੇ ਮੈਂ ਅੱਗੇ ਨਹੀਂ ਕਦੀ ਆਇਆ ਗੁਰਵਿੰਦਰ ਅਕਸਰ ਸਾਡੇ ਪਿੰਡ ਦਾ ਹੀ ਆ ਆਸ਼ੂ ਵੀਰਾ ਨਾਲ ਹੀ ਮੋਗੇ ਮੈਂ ਰੋਜ਼ ਹੀ ਜਾਂਦਾ ਪਰ ਫਿਰ ਵੀ ਮੈਂ ਅੱਜ ਬਾਈ ਨੇ ਦੱਸਿਆ ਮੈਂ ਤਾਂ ਕਰਕੇ ਆਇਆ ਤੇ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਹੁਣ ਮੈਨੂੰ ਤਾਂ ਕੋਈ ਐਕਸਪਲੇਨੇਸ਼ਨ ਦੇਣ ਦੀ ਲੋੜ ਹੀ ਨਹੀਂ ਸਭ ਨੂੰ ਪਤਾ ਹੀ ਹੈ ਬਹੁਤ ਵੱਡੇ ਲੈਵਲ 'ਤੇ ਕੰਮ ਕਰ ਰਹੇ ਹੋ ਰੱਬ ਸਬੱਬੀ ਕੰਮ ਮਿਲਦਾ ਕਿਸੇ ਨੂੰ ਕਹਿ ਲਓ ਵੀ ਇੱਕ ਕਿਸਮਤ ਆ ਬੰਦੇ ਦੀ ਵੀ ਜਿਹਨੂੰ ਇਹ ਇੰਨਾ ਵਧੀਆ ਮੌਕਾ ਮਿਲਿਆ ਜ਼ਿੰਦਗੀ ਦੇ ਵਿੱਚ ਵੀ ਇੰਨੇ ਵਧੀਆ ਅਚੀਵਮੈਂਟ ਇਦੋਂ ਵੱਡੀ ਅਚੀਵਮੈਂਟ ਕੋਈ ਨਹੀਂ
ਤੇ ਸਪੈਸ਼ਲੀ ਮੈਂ ਆਪਣੇ ਵੱਲੋਂ ਇੱਕ ਅਵਾਰਡ ਬਣਾ ਕੇ ਲੈ ਕੇ ਆਉਣਾ ਚਾਹੁੰਦਾ ਵੀਰੇ, ਜੇ ਤੁਹਾਡੀ ਇਜਾਜ਼ਤ ਹੋਵੇ ਕੱਲ ਮੈਂ ਸਪੈਸ਼ਲੀ ਤੁਹਾਨੂੰ ਇੱਕ ਅਵਾਰਡ ਦੇਣਾ ਚਾਹੁੰਦਾ, ਕਿਉਂਕਿ ਛੋਟੀ ਜਿਹੀ ਮੇਰੀ ਫਾਰਮਾ ਟਰੋਫੀ ਦੀ ਮੈਂ ਬਸ ਉਹ ਕਹਿ ਲਓ ਵੀ ਸਭ ਤੋਂ ਵਧੀਆ ਇੱਕ ਜਾਨੀ ਡਿਫਰੈਂਟ ਟਰੋਫੀ ਤੁਹਾਡੇ ਲਈ ਬਣਾਉਣਾ ਚਾਹੁੰਦਾ। ਸਰ ਅਵਾਰਡ ਸਰ ਤੁਸੀਂ ਆ ਗਏ ਹੋ ਉੱਠ ਕੇ, ਮੇਰੇ ਲਈ ਇਸ ਤੋਂ ਉੱਤੇ ਅਵਾਰਡ ਕੀ ਹੋਊਗਾ ਸਰ? ਨਹੀਂ ਮੇਰੇ ਲਈ ਬਸ ਮੈਨੂੰ ਇਹੀ ਆ ਵੀ ਬਸ ਇੱਕ ਵਾਰੀ ਮੈਂ ਚਾਹੁੰਦਾ ਸੀ, ਪਰ ਇੱਕ ਮੈਨੂੰ ਛੋਟੀ ਜਿਹੀ ਬੱਚੀ ਕਰਕੇ ਮੈਨੂੰ ਇਹ ਰਸਤਾ ਦਿਖਿਆ ਵੀ ਉਹ ਬੱਚੀ ਸਾਡੇ ਘਰ ਦੇ ਕੋਲੇ ਸੀਗੀ ਬਿਲਕੁਲ ਦੋ ਘਰ ਛੱਡ ਕੇ, ਵੀ ਚਲੋ ਬਿਮਾਰ ਹੋਈ ਉਹਦੇ ਕਰਕੇ ਮੇਰਾ ਥੋੜ੍ਹਾ ਜਿਹਾ ਧਿਆਨ ਇੱਧਰ ਨੂੰ ਆਇਆ, ਉਹਨੂੰ ਦੇਖਿਆ ਤੜਫਦੀ ਨੂੰ, ਚੱਲ ਦਿਲ ਕੀਤਾ ਫਿਰ ਤੁਹਾਨੂੰ ਆ ਕੇ ਮਿਲ ਕੇ ਸਾਨੂੰ ਹੋਰ ਪਤਾ ਲੱਗਿਆ ਵੀ ਕਿੱਦਾਂ ਸੇਵਾ ਹੁੰਦੀ ਆ, ਵੀ ਸੇਵਾ ਕਰਨਾ ਅਸਲੀ ਢੰਗ ਇਹ ਆ। ਦੁਨੀਆ ਸੇਵਾ ਕਰਦੀ ਹੈ ਜਿੰਨੀ ਮਰਜ਼ੀ, ਜਿਵੇਂ ਚੱਲ ਸਭ ਵਧੀਆ ਕਰਦੇ ਜੋ ਚਾਹੁੰਦਾ ਨਾ ਦਿਲੋਂ, ਵੀ ਸੇਵਾ ਸੇਵਾ ਹੀ ਆ, ਪਰ ਜੋ ਆਹ ਢੰਗ ਆ ਮੈਨੂੰ ਅੱਜ ਪਤਾ ਲੱਗਿਆ ਵੀ ਵਾਕਈ ਯਾਰ ਨਜ਼ਾਰਾ ਆਉਂਦਾ ਫੀਲ ਆਉਂਦੀ ਹੈ ਇੱਕ, ਵੀ ਦਿਲੋਂ ਖੁਸ਼ ਹੋ ਗਿਆ, ਬਹੁਤ ਬਹੁਤ ਖੁਸ਼ੀ ਮਿਲਦੀ ਹੈ, ਡੇਲੀ ਆ ਕੇ ਜੀ ਕਰਦਾ ਇੱਥੇ ਜੁੜੀਏ। ਮੇਰੇ ਰੋਂਗਟੇ ਖੜੇ ਭਾਜੀ, ਮੈਂ ਹੋਰ ਕੀ ਮਤਲਬ 31 ਮਾਰਚ ਆ ਰਹੀ ਆ ਭਾਈ, ਸ਼ਰਾਬ ਸਸਤੀ ਹੋ ਗਈ ਭਾਜੀ, ਪਰ ਏਦਾਂ ਨਹੀਂ ਭਾਜੀ ਹੋਣਾ ਚਾਹੀਦਾ ਕਿ ਇੱਕ ਦਿਨ ਐਸਾ ਵੀ ਹੋਵੇ ਸਾਲ ਦੇ ਵਿੱਚ ਜਦੋਂ ਦਵਾਈਆਂ ਵੀ 50-70% ਲੈਸ ਤੇ ਮਿਲਣ। ਇਹ ਦਿਨ ਆਉਣਾ ਤਾਂ ਨਹੀਂ ਨਾ, ਆਉਂਦਾ ਨਹੀਂ ਨਾ ਇਹ ਦਿਨ ਨਹੀਂ ਆਉਣਾ, ਤੇ ਵਿਚਾਰੇ ਬੜੇ ਪੋਸਟਾਂ ਮੈਂ ਫੇਸਬੁੱਕ ਤੇ ਦੇ ਰਿਹਾ ਕਿ ਕਾਸ਼ ਕੋਈ ਐਸਾ ਦਿਨ ਹੋਵੇ ਕਿ ਜਿੱਦਾਂ 31 ਨੂੰ ਸ਼ਰਾਬ, ਦੇਖੋ ਕਿੱਦਾਂ ਭਾਜੀ ਠੇਕਿਆਂ ਦੇ ਮੋਹਰੇ ਰਸ਼ ਪਿਆ ਹੋਇਆ ਨਾ, ਕਿ ਲੋਕੀ ਜ਼ਹਿਰ ਕਿੰਨੀ ਖੁਸ਼ੀ ਨਾਲ ਖਰੀਦ ਰਹੇ ਸਸਤੀ ਹੋ ਗਈ, ਪਰ ਦਵਾਈਆਂ ਦੀ ਦੁਕਾਨ ਤੇ ਉਸ ਗਰੀਬ ਨੂੰ ਪੁੱਛੋ ਕਿ ਵਿਚਾਰਾ ਜਦੋਂ ਉਡੀਕ ਕਰਦਾ ਕਿਤੋਂ ਲੈਸ ਮਿਲ ਜਾਵੇ ਕਿੱਥੋਂ ਕਿੱਥੇ ਜਾਂਦਾ ਨਾ। ਮੈਨੂੰ ਮੈਂ ਕਹਿਣਾ ਬਣਦਾ ਮੇਰਾ ਕੀ ਯਾਰ, ਇੱਦਾਂ ਦਾ ਵੀ ਇੱਕ ਦਿਨ ਹੋਵੇ ਸਰਕਾਰ ਨੂੰ ਸ਼ਰਮ ਨੂੰ ਥੋੜ੍ਹਾ ਜਿਹਾ ਹੱਥ ਮਾਰ ਕੇ ਸ਼ਰਾਬ ਤਾਂ ਸਸਤੀ ਕਰ ਦਿੰਦੀ ਸਾਲ ਦੇ ਵਿੱਚ ਇੱਕ ਦਿਨ, ਇੱਕ ਦਿਨ ਦਵਾਈ ਵੀ ਸਸਤੀ ਕਰ ਦਿਆ ਕਰੋ 50-70% ਤੇ, ਉਸ ਤੋਂ ਬਾਅਦ ਕਿਤਾਬਾਂ ਸਸਤੀਆਂ ਕਰ ਦਿਆ ਕਰੋ ਇੱਕ ਦਿਨ। ਸਹੀ ਗੱਲ ਆ ਭਾਜੀ, ਰਾਏ ਇੱਕ ਦਿਨ ਹੋਣਾ ਚਾਹੀਦਾ, ਇਹ ਹਰ ਮੰਥ ਦੇ ਵਿੱਚ ਇੱਕ ਦਿਨ ਹੋਣਾ ਚਾਹੀਦਾ ਤਾਂ ਜਾ ਕੇ ਸੇਵਾ ਹੋਵੇ। ਕਾਸ਼ ਭਾਜੀ ਸਾਨੂੰ ਵੀ ਕੋਈ ਸੁਣਨ ਵਾਲਾ ਹੁੰਦਾ ਤੇ ਸਾਡੀ ਵੀ ਗੱਲ ਦਾ ਅਸਰ ਹੁੰਦਾ, ਪਰ ਚਲੋ ਸਾਡੇ ਕੋਲ ਜਿੰਨਾ ਹੋ ਰਿਹਾ। ਸਾਡੀ ਵੀਡੀਓ ਨੋਟ ਦੀ ਸਾਰੀ ਟੀਮ ਨੂੰ ਸਲਿਊਟ ਆ ਯਾਰ, ਕੀ ਕੁਰਬਾਨੀਆਂ ਕਰਕੇ ਆਪਣੇ ਘਰ ਦੀਆਂ ਆਪਣੇ ਕਰੀਅਰ ਦੀਆਂ ਕਿੰਨਾ ਕੁਛ ਕੰਪਰੋਮਾਈਜ਼ ਕਰਕੇ ਸਾਡਾ ਇਸ਼ੂ ਭਰਾਇਆ। ਮੈਨੂੰ ਸਹੀ ਦੱਸ ਰਿਹਾ ਕਿ ਜੇ ਮੈਨੂੰ ਭਾਜੀ ਮਤਲਬ 24 ਘੰਟੇ ਦਿੱਤੇ ਜਾਣ ਨਾ ਬਿਨਾਂ ਪਾਣੀ ਬਿਨਾਂ ਰੋਟੀ ਦੇ, ਮੈਨੂੰ ਬੋਲ ਕਿਹਾ ਜਾਵੇ ਕਿ ਇੱਕ ਇੱਕ ਟੀਮ ਮੈਂਬਰ ਲਈ ਤੈਨੂੰ 24 ਘੰਟਾ, ਮੈਂ ਰੁਕੂੰਗਾ ਨਹੀਂ ਬੋਲਣ ਲਈ, ਇੰਨਾ ਕੁ ਮਤਲਬ ਕੁਛ ਭਰਿਆ ਹੋਇਆ ਸਾਡਾ। ਇਕੱਲਾ ਇਕੱਲਾ ਟੀਮ ਮੈਂਬਰ ਭਾਜੀ ਜਾਨ ਛਿੜਕਦਾ ਯਾਰ ਇਸ NGO ਦੇ ਉੱਤੇ, ਮਤਲਬ ਉਹਨੂੰ ਅੱਧੀ ਰਾਤੀ ਫੋਨ ਕਰ ਦਿਓ ਕਿ ਹੈਲੋ ਇਸ਼ੂ ਵੀਰੇ ਆਹ ਕੰਮ ਹੈ, ਵੀਰੇ ਪਹੁੰਚ ਗਿਆ, ਗੁਰਿੰਦਰ ਵੀਰੇ ਆਹ ਕੰਮ ਹੈ, ਵੀਰੇ ਪਹੁੰਚ ਗਿਆ, ਮਤਲਬ ਮੈਨੂੰ ਸਮਝ ਨਹੀਂ ਆਉਂਦੀ ਇਹ ਬੰਦੇ ਦੀ ਕਿਸ ਮਿੱਟੀ ਨਾਲ ਬਣਿਆ ਹੈ। ਸਾਡਾ ਇੱਕ ਅਨਮੋਲ ਵੀਰਾ ਹੈਗਾ ਫਰੀਦਕੋਟ ਤੋਂ ਯਾਰ, ਇੰਨਾ ਜਜ਼ਬਾ ਨਵੀ, 17-18 ਸਾਲ ਦੇ ਮੁੰਡੇ, ਔਰ ਮੈਨੂੰ ਕਈ ਵਾਰ ਇਹ ਨਹੀਂ ਸਮਝ ਆਉਂਦੀ ਭਾਜੀ ਕਿ ਜੇ ਇਹ NGO ਦਾ ਆਈਡੀਆ ਵਾਲਾ ਜਿੱਦਾਂ ਹੈਗਾ ਹੈ ਨਾ, ਅਸੀਂ ਭਾਜੀ ਜੇ ਇਹ ਆਈਡੀਆ ਨਾ ਹੁੰਦਾ, ਜਿਹੜੇ ਸਹੀ 'ਚ ਅਸਲ 'ਚ ਲੋਕ ਵਿਚਾਰੇ ਸੱਚੇ ਸੇਵਾ ਕਰਨਾ ਚਾਹੁੰਦੇ, ਉਹਨਾਂ ਦਾ ਮੁੱਲ ਕਿੱਥੋਂ ਪੈਣਾ ਸੀ? ਕਿਉਂਕਿ ਲੋਕਾਂ ਨੇ ਕਹਿਣਾ ਸੀ ਕਿ ਯਾਰ ਇਹ ਪੈਸੇ ਪੜਦੇ ਸਾਲਾ ਖਾਂਦਾ ਹੋਣਾ, ਭਾਵੇਂ ਅਗਲਾ ਪੱਲਿਓਂ ਲਾਉਂਦਾ ਹੋਵੇ। ਮੈਂ ਤਾਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਬਾਈ ਵੀ ਡੂ ਨੋਟ ਨੇ ਨਾ ਅਸਲੀ ਮੁੱਲ ਪਵਾਤਾ ਉਹ ਹੀਰਿਆਂ ਦਾ ਜਿਹੜੇ ਵਾਕਈ ਹੀਰੇ ਸੀ। ਗੁਰਿੰਦਰ ਵੀਰ ਹੋ ਗਿਆ, ਆਸ਼ੂ ਵੀਰ ਹੋ ਗਏ, ਨਿਸਵਾਰਥ ਬੰਦੇ ਪੱਲਿਓਂ ਪੈਸੇ ਲਾ ਲਾ ਕੇ ਸੇਵਾ ਕਰ ਰਹੇ ਆ। ਕਦੀ ਵੀ ਤੁਸੀਂ ਸੋਚ ਕੇ ਦੇਖਿਓ ਕਿ ਘਰੋਂ ਬਾਹਰ ਪੈਰ ਵੀ ਰੱਖਣਾ ਹੋਵੇ ਬਿਨਾਂ ਪੈਸੇ ਦੇ ਰੱਖਿਆ ਜਾਂਦਾ, ਔਰ ਇਹ ਵੀ ਡੂ ਨੋਟ ਬਿਨਾਂ ਪੈਸਾ ਲਏ ਚੱਲ ਰਹੀ ਹੈ। ਕਿੱਦਾਂ ਚੱਲ ਰਹੀ ਹੈ? ਇਹ ਸਾਰਾ ਤੁਹਾਡਾ ਆਸ਼ੀਰਵਾਦ ਹੈ ਕਿ ਰੋਜ਼ ਖੜਦੇ ਆ, ਰੋਜ਼ ਪੇਸ਼ੈਂਟ ਆਉਂਦੇ, ਰੋਜ਼ ਡੋਨਰ ਆਉਂਦੇ ਔਰ ਹੈਲਪ ਹੋ ਰਹੀ ਹੈ। ਆ ਯੂਥ ਆ ਸਾਡੀ, ਦੇਖੋ ਹਮੇਸ਼ਾ ਸਾਡੀ ਅੱਧੀ ਤਾਂ ਟੀਮ ਮੈਂਬਰ ਆ ਸਾਡਾ ਰਾਜਪੂਤ ਬਾਈ, ਸਾਡੇ ਪਾਰ ਭਾਜੀ ਜਿਹੜੇ ਡਰਦੇ ਰਹਿੰਦੇ ਵੀਡੀਓ ਚਾਹਣ ਨੂੰ, ਸਾਡਾ ਰਾਜਪੂਤ ਭਰਾ, ਸਾਡਾ ਅਕਸ਼ੇ ਭਰਾ, ਮਤਲਬ ਇਸ ਇਹ ਬੰਦਿਆਂ ਦਾ ਮੈਂ ਨਹੀਂ ਦੇਣਾ ਦਾ ਲਾ ਸਕਦਾ ਕਿ ਅਸੀਂ ਲੜੀਏ ਮਰੀਏ, ਬੱਤਰਾ ਭਰਾ ਹੋ ਗਿਆ ਸਾਡਾ, ਅਸੀਂ ਜਿੰਨਾ ਮਰਜ਼ੀ ਬੋਲੀਏ ਇੱਕ ਦੂਜੇ ਨੂੰ ਲੜ ਪਈਏ, ਪਰ ਅਸੀਂ ਹਮੇਸ਼ਾ ਇੱਕ ਗੱਲ, ਮੈਂ ਅਕਸਰ ਜਦੋਂ NGO ਸ਼ੁਰੂ ਕੀਤੀ ਸੀ ਨਾ ਭਾਜੀ, ਮੈਨੂੰ ਇੰਨਾ ਡਰ ਸੀਗਾ ਜੁਦਾ ਹੋਣ ਦਾ। ਮੈਂ ਜਦੋਂ ਗਰੁੱਪ ਬਣਾਇਆ ਸੀ ਨਾ ਇਸ NGO ਦਾ ਕਿ ਵੀਡੀਓ ਨੋਟ ਚਲੋ ਲੁਧਿਆਣੇ ਤੋਂ ਬਾਹਰ ਫੈਲਾਉਣੀ ਹੈ, ਮੈਂ ਇੱਕ ਗੱਲ ਕਹੀ ਸੀ ਗਰੁੱਪ ਦੇ ਵਿੱਚ ਕਿ ਕੱਲ੍ਹ ਨੂੰ ਜ਼ਿੰਦਗੀ 'ਚ ਮੇਰੀ ਜਿਸ ਦਿਨ ਗਲਤੀ ਵੀ ਹੋਵੇ ਨਾ ਮੇਰਾ ਸਾਥ ਤਾਂ ਵੀ ਨਾ ਛੱਡੀ। ਇੰਨਾ ਡਰ ਲੱਗਦਾ ਸੀ ਕਿ ਮੇਰਾ ਕੋਈ ਸਾਥ ਨਾ ਛੱਡੇ, ਮੈਨੂੰ ਆਹ ਮੁੰਡਾ ਨਾ ਛੱਡ ਜਾਵੇ। ਮੈਂ ਕਹਿੰਦਾ ਸੀ ਕਿ ਮੇਰੀ ਵੀ ਕਦੀ ਗਲਤੀ ਹੋਈ ਨਾ, ਮੈਨੂੰ ਕਹਿ ਦਿਓ ਮਾਫ਼ੀ ਮੰਗ ਲਊਂਗਾ, ਮੈਂ ਤੁਹਾਡੇ ਪੈਰਾਂ 'ਚ ਪੈ ਜਾਊਂਗਾ, ਮੈਨੂੰ ਜੋ ਸਜ਼ਾ ਦੇਣੀ ਹੋਈ ਦੇ ਦਿਓ, ਪਰ ਛੱਡੀਓ ਨਾ। ਇੰਨਾ ਡਰ ਸੀ ਅਤੇ ਉਹ ਡਰ 'ਚ ਕਾਮਯਾਬ ਹੋਏ ਅਸੀਂ। ਜਿੰਨੇ ਵੀ ਅੱਜ ਤੱਕ ਇਸ NGO ਦੇ ਵਿੱਚ ਚਿਹਰੇ ਜੁੜੇ ਕੋਈ ਵੀ ਜੁਦਾ ਨਹੀਂ ਹੋਇਆ, ਅਤੇ ਮੈਂ ਕਹੂੰਗਾ ਕਿ ਜਦੋਂ ਤੱਕ ਮੇਰੇ ਸਾਹ ਜੁਦਾ ਹੋਣਾ ਵੀ ਨਹੀਂ ਚਾਹੀਦਾ। ਅਤੇ ਹਰ ਸ਼ਹਿਰ ਦੇ ਵਿੱਚ ਇਹ ਟੀਮ ਦਿਨ ਬਰ ਦਿਨ ਅੱਗ ਵਾਂਗੂ ਫੈਲ ਰਹੀ ਹੈ। ਸਾਥ ਦਿਓ ਟੀਮ ਮੈਂਬਰਸ ਅਤੇ ਡੋਨਰਸ, ਸਾਨੂੰ ਆ ਕੇ ਪਰਖੋ, ਅਜ਼ਮਾਓ, ਪੁੱਛੋ, ਸਵਾਲ ਪੁੱਛੋ। ਅਤੇ ਕਈ ਸਾਡੇ ਕੋਲ ਪੇਸ਼ੈਂਟ ਆਉਂਦੇ ਆ ਕਿ ਵੀਰੇ ਯਾਰ ਸਾਡਾ ਪੇਸ਼ੈਂਟ DMC ਐਡਮਿਟ ਆ, ਸਾਡਾ ਪੇਸ਼ੈਂਟ 40 ਐਡਮਿਟ ਆ, ਸਾਡਾ ਉੱਥੋਂ ਹੀ ਇਲਾਜ ਕਰਾ ਦੇ, ਜਾਂ ਸਾਡੇ ਕੋਲ ਨਹੀਂ ਅੱਜ ਭਾਜੀ ਪੇਸ਼ੈਂਟ ਆਇਆ ਸੀ ਜਿਹੜਾ ਤੂੰ ਦੇਖਿਆ ਸੀ ਝੂਠ ਬੋਲਦਾ ਵੈਸੇ ਉਹ ਹਨਾ, ਮਤਲਬ ਪੇਸ਼ੈਂਟ ਆਉਂਦੇ ਆ, ਜਦੋਂ ਇਨਕੁਆਇਰੀ ਕਰਦੇ ਆ ਉਹ ਫੇਲ ਹੋ ਜਾਂਦੇ ਆ, ਉਹਨਾਂ ਦੇ ਕਹੇ ਦੇ ਹੌਸਪਿਟਲ ਜਿੱਦਾਂ ਹੁਣ ਭਾਜੀ ਗਵਾਹ ਹੈ, ਭਾਜੀ ਨੂੰ ਮਤਲਬ ਭਾਜੀ ਆਪ ਤੁਹਾਨੂੰ ਦੱਸ ਦੂਗੇ ਕਿ 70,000 ਵਾਲਾ ਆਪਰੇਸ਼ਨ ਭਾਜੀ ਕਿੱਦਾਂ 15 ਚ ਹੁੰਦਾ, ਹੁੰਦਾ ਕਿ ਨਹੀਂ ਹੁੰਦਾ? ਹੁੰਦਾ ਨਾ, ਤਾਂ ਅਸੀਂ ਉਹ 70 ਨਹੀਂ ਲਾ ਸਕਦੇ ਉਹਦੇ ਹੌਸਪਿਟਲ ਦੇ ਵਿੱਚ, ਫਿਰ ਜਿਹਦੇ ਕਰਕੇ ਪੇਸ਼ੈਂਟ ਥੋੜ੍ਹੇ ਜਿਹੇ ਡੋਨਰ ਨਾਰਾਜ਼ ਹੋ ਜਾਂਦੇ ਆ। ਅਤੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਕਿ ਪਹਿਲਾਂ
ਪੀਜੀਆਈ ਤੋਂ ਉੱਤੇ ਕੋਈ ਹੋਸਪਿਟਲ ਵਧੀਆ ਨਹੀਂ। ਮੈਂ ਤਾਂ ਜ਼ਰੂਰਤਮੰਦ ਪਰਿਵਾਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ ਵੀਰੇ, ਔਖੇ ਸੌਖੇ ਹੋ ਕੇ ਪੀਜੀਆਈ ਤੱਕ ਪਹੁੰਚ ਜਾਇਆ ਕਰੋ, ਉੱਥੇ ਜਾ ਕੇ ਪੇਸ਼ੈਂਟਸ ਦੀ ਹੈਲਪ ਹੁੰਦੀ ਹੈ। ਪਰ ਚਲੋ ਉੱਥੇ ਪੇਸ਼ੈਂਟ ਬਹੁਤ ਜ਼ਿਆਦਾ ਹੈ, ਇਸ ਕਰਕੇ ਥੋੜ੍ਹਾ ਟ੍ਰੀਟਮੈਂਟ ਤੁਹਾਨੂੰ ਪ੍ਰੋਪਰ ਨਹੀਂ ਮਿਲਦਾ। ਪਰ ਪੀਜੀਆਈ ਤੋਂ ਉੱਤੇ ਕੋਈ ਹੋਸਪਿਟਲ ਨਹੀਂ ਹੈਗਾ, ਇਹ ਗਵਾਹ ਸਾਰੀ ਦੁਨੀਆ ਹੈਗੀ ਜਿਨ੍ਹਾਂ ਦਾ ਉੱਥੇ ਇਲਾਜ ਹੋਇਆ। ਅਤੇ ਬਾਕੀ ਫਿਰ ਵੀ ਜੇ ਕੋਈ ਸਾਡੇ ਕੋਲ ਗਲਤੀ ਹੋਈ ਹੋਵੇ ਤਾਂ ਹੱਥ ਜੋੜ ਕੇ ਮਾਫ਼ੀ ਬੇਟਾ। ਮੈਂ ਭਾਅ ਜੀ ਦੋ ਬੋਲ ਬੋਲਣਾ। ਹਾਂ ਲੈ ਸਰ, ਲਓ ਸਰ ਜੀ। ਮੈਂ ਜੀ ਪੀਜੀਆਈ ਦਾ ਇੱਕ ਹੀ ਗਵਾਹ ਜ਼ਰੂਰ ਦੇਣਾ ਚਾਹਾਂਗਾ, ਮੇਰਾ ਆਪਣਾ ਬੇਟਾ ਜਰਨੈਲ ਸਿੰਘ, ਜਿਹਨੂੰ ਇੱਕ ਪ੍ਰੋਬਲਮ ਹੋ ਗਈ। ਮੈਂ ਇੱਥੇ ਦੀਪ ਹੋਸਪਿਟਲ ਦੇ ਵਿੱਚ ਵੀ ਦਾਖਲ ਕੀਤਾ ਰਿਹਾ, ਵੀਰ ਜੀ ਨੇ ਹੈਲਪ ਕੀਤੀ ਸੀ, ਔਰ ਉਹਨੂੰ ਜਿਹੜਾ ਇੱਥੇ 15-20 ਦਿਨ ਦਾਖਲ ਕਰਨ ਤੋਂ ਬਾਅਦ ਉਹਦਾ ਜਿਹੜਾ ਇਲਾਜ ਸਹੀ ਠੀਕ ਹੋ ਗਿਆ, ਘਰ ਗਿਆ, ਉਹੀ ਪ੍ਰੋਬਲਮ ਫਿਰ ਆ ਗਈ। ਡਾਕਟਰਾਂ ਸਾਰਿਆਂ ਨਾਲ ਗੱਲ ਚੱਲ ਰਹੀ ਸੀ, ਕਰਦਿਆਂ ਕਰਦਿਆਂ ਅਪੋਲੋ ਵਾਲੇ ਡਾਕਟਰਾਂ ਨਾਲ ਵੀ ਗੱਲ ਚੱਲ ਰਹੀ, ਸਾਰਿਆਂ ਚੱਲ ਰਹੀ ਸੀ। ਸਾਨੂੰ ਸਿਵਲ ਦੇ ਡਾਕਟਰਾਂ ਨੇ ਸਲਾਹ ਇਹੀ ਦਿੱਤੀ ਕਿ ਤੁਸੀਂ ਇਹਨਾਂ ਨੂੰ ਹੁਣ ਪੀਜੀਆਈ ਲੈ ਕੇ ਜਾਣਾ। ਪੀਜੀਆਈ 'ਚ ਲੈ ਕੇ ਪੀਜੀਆਈ 9 ਦਿਨ ਰਹਿਣ ਤੋਂ ਬਾਅਦ ਸਾਰੇ ਟੈਸਟ ਡੇਲੀ ਹੁੰਦੇ ਗਏ, ਔਰ ਉਹਨਾਂ ਟੈਸਟਾਂ ਦੇ ਵਿੱਚ ਉਹਨਾਂ ਨੇ ਵੀ ਜਿਹੜਾ 9ਵੇਂ ਦਿਨ ਰਾਤੀ ਕਹਿ ਦਿੱਤਾ ਸੀ ਕਿ ਸਾਡੇ ਹੱਥ ਖੜੇ ਨੇ, ਇਹਨਾਂ ਤੁਹਾਨੂੰ ਦਿੱਲੀ ਲੈ ਕੇ ਜਾਣਾ, ਜਿਹੜਾ ਏਮਸ ਹੋਸਪਿਟਲ ਉੱਥੇ ਲੈ ਕੇ ਜਾਣਾ ਪੈਣਾ। ਪਰ ਮਹਾਰਾਜ ਦੀ ਕਿਰਪਾ ਹੋਈ, ਉਹਨਾਂ ਨੇ ਸਵੇਰੇ ਆਉਂਦੇ ਹੀ ਭੱਜੇ ਡਾਕਟਰ ਆਏ, ਔਰ ਉਹਨਾਂ ਨੇ ਆਉਂਦਿਆਂ ਹੀ ਦੱਸਿਆ ਵੀ ਇਸ ਚੀਜ਼ ਦਾ ਇਲਾਜ ਸਾਨੂੰ ਲੱਭ ਗਿਆ ਔਰ ਅਸੀਂ ਇੱਥੇ ਕਰਾਂਗੇ। ਪੀਜੀਆਈ ਦੇ ਵਿੱਚ ਸਮਾਂ ਜ਼ਰੂਰ ਲੱਗਦਾ, ਖੱਜਲ ਖੁਆਰੀ ਜ਼ਰੂਰ ਹੁੰਦੀ ਹੈ, ਲੇਕਿਨ ਪੀਜੀਆਈ ਦੇ ਵਿੱਚ ਉੱਥੇ ਕਿਸੇ ਦੀ ਕੋਈ ਜਿਹੜੀ ਫਰਮਾਇਸ਼ ਉਹ ਨਹੀਂ ਚੱਲਦੀ ਵੀ ਕੋਈ ਆ ਗਿਆ, ਮੰਤਰੀ ਦਾ ਪਤਾ ਆ ਗਿਆ, ਕੋਈ ਸਿਫਾਰਿਸ਼ ਕਿਸੇ ਦੀ ਕੋਈ ਨਹੀਂ ਚੱਲਦੀ। ਤੁਹਾਡਾ ਸਵੇਰੇ 2:30 ਲਾਈਨ ਲੱਗਣੀ ਸ਼ੁਰੂ ਹੋ ਜਾਂਦੀ ਹੈ ਜੇ ਤੁਸੀਂ ਸਹੀ ਇਲਾਜ ਕਰਾਉਣਾ ਰਾਤੀ 2:30। ਮੈਂ ਖੁਦ ਆਪਣਾ ਇੱਕ ਅਨਨੋਨ ਪੇਸ਼ੈਂਟ ਲੈ ਕੇ ਗਿਆ, ਹਜੇ ਵੀ ਉੱਥੇ ਹੀ ਆ, ਉਹ ਕਮਲਗਿਰੀ ਨਾਮ ਹੈ ਉਹਦਾ, ਔਰ ਉਹਨੂੰ ਮੈਂ ਲੈ ਕੇ ਗਿਆ ਰਾਤੀ 2:30 ਪੌਣੇ 3 ਵਜੇ ਆਪਾਂ ਲਾਈਨ 'ਚ ਲੱਗ ਗਿਆ। ਲਾਈਨ 'ਚ ਲੱਗਣ ਤੋਂ ਬਾਅਦ ਆਪਣਾ ਕੰਟੀਨਿਊਜ ਉੱਥੇ ਸਾਰਿਆਂ ਦਾ ਇਲਾਜ ਚੱਲ ਰਿਹਾ, ਔਰ ਮੈਂ ਕਹਿੰਦਾ ਵੀ ਧੰਨ ਨੇ ਉਹ ਡਾਕਟਰ, ਔਰ ਹਰ ਇੱਕ ਡਾਕਟਰ ਇੱਕ ਇੱਕ 10 ਆਪਣੇ ਆਪਣੀ ਸੀਟ 'ਤੇ ਬਹੀ ਜਾਂਦਾ, ਟਾਈਮ ਨਾਲ ਆਪਣੇ ਟਾਈਮ ਤੋਂ 15-20 ਮਿੰਟ ਪਹਿਲੇ ਆ ਜਾਂਦੇ ਨੇ, ਔਰ ਆਪਣੀ ਟੀਮ ਆਪਣੀ ਸੀਟ 'ਤੇ ਬਹਿ ਕੇ 10-10 ਪੇਸ਼ੈਂਟ ਉਹਨਾਂ ਨੇ ਆਪਣੇ ਟੋਕਨ ਲੈ ਲੈਣੇ, ਜਿਹੜੇ ਬਾਹਰ ਕਮਰਿਆਂ ਦੇ ਲੱਗੇ ਹੋਏ ਨੇ 10-10 ਪੇਸ਼ੈਂਟਾਂ ਦੇ ਟੋਕਨ ਲੈ ਲੈਣੇ, ਉਹ ਕੰਟੀਨਿਊ ਸਾਰਿਆਂ ਨੂੰ ਦੇਖਦੇ ਹੋਏ ਉਹਨਾਂ ਨੇ ਅੱਗੇ ਸਾਰਿਆਂ ਦਾ ਕੰਮ ਕਰੀ ਜਾਣਾ। ਔਰ ਮੈਂ ਜਿਵੇਂ ਵੀਰ ਜੀ ਨੇ ਕਿਹਾ ਕਿ ਜ਼ਰੂਰੀ ਹੈ, ਪੀਜੀਆਈ ਦੇ ਤੋਂ ਕਾਫੀ ਪਬਲਿਕ ਡਰਦੀ ਆ, ਨਹੀਂ ਪੀਜੀਆਈ ਦੇ ਬੜੇ ਧੱਕੇ ਪੈਂਦੇ ਆ, ਜੇ ਉਹ ਨਾ, ਗੁਰੂ ਦਾ ਲੰਗਰ 24 ਘੰਟੇ ਉੱਥੇ ਹੈਗਾ, ਠੀਕ ਆ। ਸਵੇਰੇ 4 ਵਜੇ ਲੰਗਰ ਸ਼ੁਰੂ ਹੋ ਜਾਂਦਾ, 4 ਤੋਂ ਸਵੇਰੇ 8 ਵਜੇ ਤੱਕ, ਉਸ ਤੋਂ ਬਾਅਦ 11 ਵਜੇ ਤੋਂ ਬਾਅਦ ਦੁਪਹਿਰੇ ਲੰਗਰ ਹੀ ਲੰਗਰ ਹੈ। ਕੋਈ ਨਾ ਡਰੋ, ਥੋੜ੍ਹੀ ਮੁਸ਼ਕਲ ਆਉਂਦੀ ਹੈ, ਲੇਕਿਨ ਉੱਥੇ ਪੀਜੀਆਈ ਦੇ ਸਭ ਤੋਂ ਬੈਸਟ ਔਰ ਸਿਆਣੇ ਡਾਕਟਰ ਨੇ, ਔਰ ਕਿਸੇ ਵੀ ਡਾਕਟਰ ਨੂੰ ਔਰ ਉਹਨੇ ਇੱਕ ਇੱਕ ਪਾਇਲਟ ਸਾਰੇ ਡਾਕਟਰਾਂ ਨੂੰ ਉਹ ਹੱਥ ਪਾ ਕੇ ਰੱਖਦੇ ਜਿਹੜੇ ਪੇਸ਼ੈਂਟ ਨੂੰ, ਇਹ ਨਹੀਂ ਟੀਮ ਸਿਰ 'ਤੇ ਖੜਦੇ ਨੇ। ਆਪਾਂ ਆਮ ਹਸਪਤਾਲਾਂ ਦੇਖਦੇ ਹਾਂ, ਡਾਕਟਰ ਆਇਆ ਆਪਣਾ ਕੰਮ ਕੀਤਾ ਅਤੇ ਉਹਨਾਂ ਨੇ ਚਲ ਗਏ, ਠੀਕ ਹੈ ਜੀ। ਲੇਕਿਨ ਉੱਥੇ ਡਾਕਟਰ ਪਲ ਪਲ ਪੇਸ਼ੈਂਟ ਦੀ ਇੱਕ ਇੱਕ ਖਬਰ ਲੈਂਦੇ ਆ ਵੀ ਇਸ ਪਲ ਦੇ ਵਿੱਚ ਇਹਨੂੰ ਕੀ ਹੋਇਆ, ਇਸ ਪਲ ਦੇ ਵਿੱਚ ਇਹਨੂੰ ਕੀ ਹੋਇਆ। ਸੋ ਬੇਨਤੀ ਵੀ ਪੀਜੀਆਈ ਤੋਂ ਡਰੋ ਨਾ, ਬਹੁਤ ਬੈਸਟ ਡਾਕਟਰ ਪੀਜੀਆਈ ਦੇ ਵਿੱਚ ਬੈਠੇ ਨੇ ਔਰ ਇਲਾਜ ਬਹੁਤ ਵਧੀਆ ਹੁੰਦਾ ਜੀ। ਮੇਰਾ ਇਹ ਆਪਣਾ ਆਪਣੇ ਬੇਟੇ ਦਾ ਇਹ ਉੱਥੋਂ ਦਾ ਹੈਗਾ, ਜਿਹੜਾ ਹੁਣ ਕੰਟੀਨਿਊ ਵੀਰ ਜੀ ਉਹਨਾਂ ਨੂੰ ਟੀਕਾ ਲੱਗ ਰਿਹਾ ਮੇਰੇ ਬੇਟੇ ਨੂੰ, ਦੱਸਿਆ ਸੀ ਭਾਅ ਜੀ। ਹਾਂਜੀ ਠੀਕ ਹੈ ਜੀ। ਸੋ ਵੀਰ ਜੀ ਨਾਲ ਬਾਕੀ ਗੱਲ, ਵਾਹਿਗੁਰੂ। ਬਿਲਕੁਲ ਲਾਈਵ ਭਾਅ ਜੀ ਨੇ ਬੜਾ ਵਧੀਆ, ਕਿਉਂਕਿ ਕਹਿੰਦੇ ਨਾ ਦ ਵਰਲਡ ਵਿਲ ਚੇਂਜ ਵਿਦ ਐਗਜ਼ਾਮਪਲ, ਐਗਜ਼ਾਮਪਲਾਂ ਜਦੋਂ ਆਉਂਦੀਆਂ ਰਹਿਣ ਸਾਨੂੰ ਆਪ ਨੂੰ ਖੁਸ਼ੀ ਹੁੰਦੀ, ਕਿਉਂਕਿ ਭਾਅ ਜੀ ਕਈ ਵਾਰ ਪੇਸ਼ੈਂਟ ਸਾਡੇ ਨਾਲ ਖੈਬੜ ਪੈਂਦੇ ਕਿ ਸਾਡਾ ਤਾਂ ਪ੍ਰਾਈਵੇਟ 'ਚੋਂ ਇਲਾਜ ਕਰਾਉਣਾ, ਪ੍ਰਾਈਵੇਟ ਵਾਲੇ ਲੱਖਾਂ ਰੁਪਇਆ ਰੋਜ਼ ਦਾ ਕਿੱਥੋਂ, ਇੱਦਾਂ ਤਾਂ ਮੈਨੂੰ ਤਾਂ 50 ਕਰੋੜ ਠੁੱਕਦਾ ਨਾ। ਮੈਂ ਪਹਿਲਾਂ ਜਦੋਂ ਸ਼ੁਰੂ ਹੋਈ ਸੀ 15 ਮਹੀਨੇ ਦਾ ਸੀ, ਹੁਣ ਕਿੱਥੇ 1.5-2 ਲੱਖ ਰੋਜ਼ ਦਾ ਪਹੁੰਚ ਗਿਆ, ਹਜੇ ਵੀ ਨਹੀਂ ਲੋਕਾਂ ਦੀ ਪੂਰੀ ਪੈਂਦੀ ਵੀ। ਬਾਕੀ ਬੇਟਾ ਆਪ ਆਪਣੀ ਫਰੈਂਡ ਕੋ ਕੁਛ ਕਹਿਣਾ ਚਾਹਤੇ ਹੋ ਔਰ ਵੀਡੀਓ ਮੈਂ ਕਿਆ ਕਿਸਮਤ ਵਾਲੇ ਕਿ ਆਪ ਉਨਕੇ ਘਰ ਮੇ ਹੋ, ਸਹੀ ਬਤਾ ਰਹਾ ਹੂੰ ਮੈਂ। ਵੋ ਲੱਗੀ ਹੋ, ਵੀ ਆਰ ਆਲਸੋ ਬਲੈਸਡ ਟੂ ਹੈਵ ਯੂ। ਆਪਕੇ ਮਾਮੂ ਹੈ ਜੋ ਆਪਕੋ ਲੈ ਕੇ, ਆਪਕੀ ਮੈਮ ਹੈ, ਸਭ ਤੋਂ ਵੱਡਾ ਦੇਖੋ ਮੈਡਮ ਦਾ ਸੰਸਕਾਰ ਜੋ ਆਪਕੀ ਮੈਮ ਨੇ ਆਪਕੋ ਬਤਾਇਆ ਇਸ NGO ਕੇ ਬਾਰੇ। ਆਪ ਮੈਮ ਕੋ ਇਤਨਾ ਪਿਆਰ ਕਰਤੇ ਹੋ, ਮੇਰੇ ਕੋ ਕਿਤਨਾ ਕਰਤੇ ਹੋ, ਜ਼ਿਆਦਾ ਕੇ ਕਮ? ਗੋਡ ਬਲੈਸ ਯੂ। ਅੱਛਾ ਬਰਾਬਰ ਹੈ, ਮਤਲਬ ਮੈਡਮ ਵੀ ਨਹੀਂ ਗਵਾਉਣੀ ਅਤੇ ਅਸੀਂ ਵੀ ਨਹੀਂ ਗਵਾਉਣਾ। ਥੈਂਕ ਯੂ ਸੋ ਮਚ, ਗੋਡ ਬਲੈਸ ਯੂ।